अपने पिछे त्यौहार है बंगाल का, शायद मैनू पता नहीं है। एक्सक्यूज मी, बस स्टैंड क्या है? वेयर इज बस स्टैंड? बस स्टैंड यहाँ पर नहीं, यहाँ पर नहीं, वहाँ पर जाना पड़ेगा। वक्त वक्त की गेम है मित्रों, कदे बंदा जोकर हुंदा कदे बन जांदा हुकम दा जक्का। कहिंदे अंग्रेजां दा हब रहे शहर कलकत्ता, कलकत्ता जापा ने जाणे कलकत्ते। ते वीडियो एडिटिंग डन, ते लगेज अपना पे है सारा, ते थोड़ी जी रह गई फाइनल टच दे दिए इहनूं, है ना। ते फिर चलदे आं आपां ब्रेकफास्ट करके। ब्रेकफास्ट करना जरूरी है ना, भुखे ढिड तां कुछ वी नहीं कम हुंदा, एनर्जी जरूरी है। अमृत बराड थोड़ा जिहा खाण सूरा ज्यादा बंदा है, क्योंकि इधर भुख सही नहीं जाती। इन्ना कदों खाना है तू? लगता तेन फिर भी नहीं, इतने खासे पैसे हैं जो थोड़ा खाना होता ना, तंग करके रजे ओ कानू ए बाबू फुल रज रजा के इनू रजाना भी छोटा है चलो, है ना। ये फिर भी लगता क्या नहीं, तेन झोरा कहता है एडिट करके अपलोड करती, बस हो गई। तो एक होर पंगा यार, कर्नाटका च जाने वास्ते कोरोना टेस्ट कराना पऊगा, बेंगलोर च भी जाने वास्ते। एक कोविड साले ने अड्डा दिमाग आया, है ना। उरे भी सिक्किम च भी 10 बजे रात को लॉकडाउन हो जाए मतलब, तो बाकी उरे कुछ बोटा ने, है ना, उसकी म्यूनसीपल कारपोरेशन दी, तो उरे ठेके ठुके भी बंद ने। जे तुसी दारू दूरू पीने दे चाह भी होने, क्योंकि ऑब्वियसली यार हिल स्टेशन है, इंजॉयमेंट करने वास्ते आंदा बंदा, तो उरे सस्ती है दारू, 50 रुपये की बीयर, है ना। बाकी बोटल का सानू पता नहीं, है ना। उट हो गया, क्योंकि असी रात सानू पता लेट सी, 12 बजे निकलना सी साडी ट्रेन रात दी। आपां ने चेकआउट करता 11:45 हो गए। इतों अपने सिलीगुड़ी जाना है, जो कि मे बी 100+ किलोमीटर है, 120 है पता नहीं किन्ना है। तो बस का चार्ज इसने 100 रुपया, 150 रुपया, गड्डी वाला लगेगा 300 शेयरिंग च। तो हूँ आप ATM चो पैसे कढ़ा लीए, कढ़ा ले पैसे, पैसे कढ़ा ले अपने ATM चो, क्योंकि पैसे क्यों कढ़ाए ने, क्योंकि उरे यार डिजिटल पेमेंट मैथड नहीं चलता, गूगल पे Paytm, क्योंकि उरे के लोग टैक्स बचाते हैं, तो कैश कैरी करियो। डिजिटल पेमेंट किधरे भी नहीं चलता, किधरे भी गूगल पे वगैरह कुछ भी, तो करके कैश कढ़ाया। हूँ आप टैक्सी लवेंगे इतों, उदन साढ़े को वध पैसे लै गया 200 रुपया, तो सानू पता नहीं सी, हूँ बारगेनिंग करा 100 रुपये च बच जाता बंदा। बस स्टैंड, एक्सक्यूज मी, बस स्टैंड क्या है? वेयर इज बस स्टैंड? बस स्टैंड यहाँ पर नहीं, यहाँ पर नहीं, वहाँ पर जाना पड़ेगा। बस स्टैंड कहते इधर है नहीं, उधर है। किन्ने किन्ने लोगे? 200 100 देवराली बस स्टैंड बारगेनिंग करते हैं यार, इतना उही मंग लेंगे। आपने इतों ले ली टैक्सी 100 रुपये च, बस स्टैंड देवराली बस स्टैंड है उरे, तो उत्थे जा रहे हैं। गैंग टॉक का बस स्टैंड है, तो आप इतों सिलीगुड़ी जावे। लगेज रखो, किन्ने दी? 160 रुपये की टिकट है। तो इतों अद्धे अद्धे घंटे बाद बसा चलदियां ने सिलीगुड़ी नूं, तो शेयरिंग च फसण की लोड़ नहीं, है ना। पब्लिक ट्रांसपोर्ट का यूज़ करो, नाले सस्ती पऊगी। वैसे तो उरे ज़्यादा टैक्सियां ही चलदियां ने, तो उन्हें 100 रुपये ले ने, क्योंकि शेयरिंग बेस से टैक्सी स्टैंड तो ही टैक्सी चलती, वो 25 लेंदे ने शेयरिंग बेस से, तो असी दो सी रिजर्व च आए, तो 100 रुपया टैक्सी का लिता है। चलते हैं सिलीगुड़ी में, सीट बुक होंगी है बस च, ऐ नहीं भी तुम खड़ के जाओगे। तो जोड़ा मेन अपना रुकसुक बैग से वह पिछे रखता, अपने लगेज वाली थान होंगी है, तो लैपटॉप वाला बैग उरे रखता, उरे भी काफ़ी स्पेस है बस च, तो कोई औखे होने वाला काम नहीं। अपने यार बटानी वाले 50-50 काम आते हैं हर जर्नी च अपने। तो मैं बाहर पहाड़ देख रहा सी, इतों सिलीगुड़ी रह गई 65 किलोमीटर, तो मैं देख रहा भी रब कि अमीर है ना, ये नेचर किन्नी जबरदस्त है, माइंड हर चीज़ बड़ी प्री प्लान बनाई है, पहाड़ नदियाँ राह
ਮੈਂ ਆਹੀ ਚੀਜ਼ਾਂ ਸੋਚੀ ਗਿਆ ਪਿਛਲੇ ਦੋ ਤਿੰਨ ਦਿਨ ਹੋ ਗਏ ਮੈਨੂੰ ਸੋਚਦੇ ਨੂੰ ਵੀ ਕੀ ਹੋ ਗਿਆ ਅਤੇ ਬੜਾ ਖਤਰਨਾਕ ਵਿਊ ਹੈ ਯਾਰ ਉਰੇ ਦਾ ਹੈ ਨਾ ਅਤੇ ਬਾਕੀ ਔਨਲਾਈਨ ਟ੍ਰਾਂਜੈਕਸ਼ਨ ਦਾਰਜਲਿੰਗ 'ਚ ਵੀ ਨਹੀਂ ਚੱਲਦੇ ਉੱਥੇ ਵੀ ਕੈਸ਼ ਹੀ ਕੈਰੀ ਕਰੀ ਹਾਂ ਮੈਂ ਪਿਛਲੇ ਵਲੋਗ 'ਚ ਦੱਸਿਆ ਨਹੀਂ ਤਾਂ ਵੀ ਮੈਂ ਕੋਲਡ ਡਰਿੰਕ ਲੈਣ ਗਿਆ ਸੀ ਤਾਂ ਉਹ ਕਹਿੰਦੀ ਸੀ ਆਂਟੀ ਵੀ ਕੱਲ੍ਹ ਨੂੰ ਆਈ ਤਾਂ ਕਰਕੇ ਮੀਂਹ ਆ ਗਿਆ ਯਾਰ ਬਾਹਰ ਬਹੁਤ ਜ਼ਿਆਦਾ ਬਾਰਿਸ਼ ਹੋਣ ਲੱਗ ਗਈ ਅਤੇ ਬਸ ਦੋ ਢਾਈ ਘੰਟਿਆਂ 'ਚ ਲਾਊਗੀ ਹੌਲੀ ਹੌਲੀ ਚੱਲਦੀ ਹੈਗਾ ਅਸੀਂ ਪਹਾੜੀ ਇਲਾਕਾ ਆਪਾਂ ਰੇਲਵੇ ਸਟੇਸ਼ਨ ਪਹੁੰਚ ਗਏ ਨਿਊ ਜਲਪਾਈਗੁੜੀ ਆਪਣੇ ਪਿੱਛੇ ਤਿਉਹਾਰ ਹੈ ਬੰਗਾਲ ਦਾ ਸ਼ਾਇਦ ਮੈਨੂੰ ਪਤਾ ਨਹੀਂ ਹੈਗਾ ਜਿਵੇਂ ਗੁਰੂ ਸਾਹਿਬਾਨਾਂ ਦਾ 300 ਸਾਲ ਇੱਦਾਂ ਕੁਛ ਹੈ ਨਾ ਰਾਧਾ ਕ੍ਰਿਸ਼ਨ ਦੇ ਮੰਦਿਰ ਵੱਲ ਜਾ ਰਹੇ ਨੇ ਸ਼ਰਧਾਲੂ ਸਾਰੇ ਪਹਿਲਾ ਦਿਨ ਹੈ ਅੱਜ ਅਤੇ ਆਪਾਂ ਨੇ ਸਵੇਰੇ ਦਾ ਯਾਰ ਕੁਛ ਨਹੀਂ ਖਾਧਾ ਬਿਸਕਟ ਹੀ ਖਾਧੇ ਨੇ ਚਾਹ ਪੀਤੀ ਹੈ ਜਾਂ ਸਵੇਰੇ ਪੀਨਟ ਨਾਲ ਉਹ ਖਾਧੇ ਸੀ ਡਬ ਰੋਟੀ ਤਾਂ ਕੁਛ ਖਾਂਦੇ ਹਾਂ ਯਾਰ ਹੁਣ ਆਪਾਂ ਰੇਲਵੇ ਸਟੇਸ਼ਨ ਦੇ ਕੋਲ ਜਿਹੜਾ ਭੋਜਨਾਲਿਆ ਉੱਥੇ ਆ ਗਏ ਹੁਣ ਆਪਾਂ ਬ੍ਰੇਕਫਾਸਟ ਲੰਚ ਡਿਨਰ ਸਾਰਾ ਕੁਛ ਇਕੱਠੀ ਕਰਾਂਗੇ ਕਿਉਂਕਿ ਅੱਜ ਸਾਰੀ ਰਾਤ ਟਰੈਵਲ ਕਰਨਾ ਆਪਾਂ ਨੇ ਜਾਣਾ ਹੈ ਜਹਾਜ਼ ਚੜ੍ਹ ਕੇ ਹੁਣ ਤੁਸੀਂ ਕਹੋਗੇ ਵੀ ਆਹ ਰੇਲਵੇ ਸਟੇਸ਼ਨ ਨੇ ਚੜ੍ਹਨਗੇ ਜਹਾਜ਼ ਉਹ ਹੈ ਏਅਰਪੋਰਟ ਨਾ ਰੇਲਵੇ ਸਟੇਸ਼ਨ ਕੋਲ ਹੀ ਆ ਕਿਉਂ ਤਾਂ ਹੀ ਅਸੀਂ ਜਹਾਜ਼ ਕਹਿ ਰਹੇ ਇਹਨਾਂ ਦਾ ਤਰੀਕਾ ਦਿਖਾਉਣਾ ਦੇਖੋ ਪਲਾਸਟਿਕ ਵਾਲਾ ਡਿਸਪੋਜ਼ਲ ਆ ਸਟੀਲ ਵਾਲੀ ਗਲਾਸ 'ਚ ਪਾ ਕੇ ਦਿੰਦੇ ਆਹ ਵੀ ਠੀਕ ਹੈ ਯਾਰ ਹੈ ਨਾ ਗੁੱਡਾ ਵੀ ਭਾਂਡੇ ਨਾ ਮਾਂਜਣੇ ਪੈਣ ਨਾਲੇ ਫੀਲ ਉਹ ਆ ਜੇ ਉਰੇ ਥਾਲੀ 80 ਰੁਪਿਆਂ ਦੀ ਹੈ ਦਾਰਜਲਿੰਗ ਥਾਲੀ 120 ਦੀ ਸੀ ਹੈ ਨਾ 120 ਦੀ ਸੀ 120 ਦੀ 180 ਦੀ ਹਾਂ ਅਤੇ ਜਿੱਥੇ ਅਸੀਂ ਨੇ ਰਾਤ ਗੈਂਗਟੋਕ 180 ਦੀ ਸੀ ਥਾਲੀ ਅਤੇ ਸਾਰਾ ਕੁਛ ਸੇਮ ਹੀ ਹੁੰਦਾ ਰਾਈਜ਼ ਹੁੰਦੇ ਨੇ ਦੋ ਤਿੰਨ ਰੋਟੀਆਂ ਹੁੰਦੀਆਂ ਨੇ ਦੋ ਸਬਜ਼ੀਆਂ ਹੁੰਦੀਆਂ ਨੇ ਇੱਕ ਦਾਲ ਹੁੰਦੀ ਹੈ ਅਤੇ ਪਾਪੜ ਜਿਹਾ ਹੁੰਦਾ ਤਾਂ ਅਸੀਂ ਕੀ ਕਰਦੇ ਇੱਕ ਥਾਲੀ ਲੈ ਲੈਂਦੇ ਹਾਂ ਬਾਕੀ ਰੋਟੀਆਂ ਐਕਸਟਰਾ ਲੈ ਲੈਂਦੇ ਹਾਂ ਹੈ ਨਾ ਉਰੇ ਰੋਟੀ ਵੀ 5 ਰੁਪਈਆਂ ਦੀ ਹੈ ਦਾਰਜਲਿੰਗ 12 ਰੁਪਈਆਂ ਦੀ ਰੋਟੀ ਸੀ ਅਤੇ ਗੈਂਗਟੋਕ ਤਾਂ ਹੈਗੀ 17-18 ਦੀ ਸੀ ਭਰਾ ਉਰੇ ਠੀਕ ਹੈ ਯਾਰ ਖਾਣਾ ਇਹ ਦਾਲ ਹੈ ਦੋ ਸਬਜ਼ੀਆਂ ਨੇ ਇੱਕ ਇਹ ਹੋਰ ਸਬਜ਼ੀ ਤਿੰਨ ਸਬਜ਼ੀਆਂ ਨੇ ਸੈਲਡ ਹੈ ਚੌਲ ਨੇ ਅਤੇ ਆਹ ਆਪਣਾ ਅਚਾਰ ਹੈ ਦੋ ਰੋਟੀਆਂ ਬਾਕੀ ਰੋਟੀਆਂ ਅਸੀਂ ਐਕਸਟਰਾ ਮੰਗਾ ਲਾਂਗੇ ਜੇ 10 ਰੋਟੀਆਂ ਵੀ ਖਾਧੀਆਂ ਇਹ ਤੋਂ ਬਿਨਾਂ 50 ਦੀਆਂ ਰੋਟੀਆਂ 80 ਦੀ 130 'ਚ ਆਪਣਾ ਸਾਰਾ ਕੁਛ ਹੋ ਗਿਆ ਤਾਂ ਇਹ ਵਧੀਆ ਪ੍ਰੋਗਰਾਮ ਹੈ ਯਾਰ ਆਪਾਂ ਨੇ ਖਾ ਲਿਆ ਬਾਬੇ ਉਹ ਫੂਡ ਵਧੀਆ ਸੀ ਅਤੇ ਆਪਣਾ ਪਟਿਆਲੇ ਦਾ ਬਾਈ ਹਾਂ ਬਾਈ ਗੰਗਾਨਗਰ ਤੋਂ ਪਟਿਆਲੇ ਰਹਿੰਦੇ 2011 'ਚ ਆਇਆ ਅਤੇ ਬਾਈ ਸਾਨੂੰ ਫੋਲੋ ਕਰਦਾ ਆ ਰਿਹਾ 20 ਦਿਨਾਂ ਤੋਂ ਅਤੇ ਅਸੀਂ ਆਗਰੇ ਸੀ ਤਾਂ ਬਾਈ ਆਗਰੇ ਕਹਿੰਦਾ ਸੀ ਅਸੀਂ ਲੰਘ ਗਏ ਅੱਗੇ ਲੇਟ ਹੋ ਗਏ 2-3 ਦਿਨ ਅਤੇ ਅੱਜ ਸਾਨੂੰ ਨਿਊ ਜਲਪਾਈਗੁੜੀ ਮਿਲ ਗਿਆ ਅਤੇ ਵਧੀਆ ਲੱਗਿਆ ਮਿਲ ਕੇ ਆਪਾਂ ਜੰਕਸ਼ਨ 'ਤੇ ਆ ਗਏ ਅਤੇ ਦੇਖੋ ਆਪਣੀ ਟ੍ਰੇਨ ਆਉਣ ਵਾਲੀ ਅੱਜ ਆਪਾਂ ਟਰੈਵਲ ਕਰਾਂਗੇ ਗੱਡੀ ਨੰਬਰ 02346 ਵਿੱਚ ਇਹ ਨਿਊ ਜਲਪਾਈਗੁੜੀ ਜੰਕਸ਼ਨ ਤੋਂ ਚੱਲਦੀ ਹੈ ਰੋਜ਼ 7:40 'ਤੇ ਸ਼ਾਮ ਨੂੰ ਅਤੇ ਹਾਵੜਾ ਪਹੁੰਚਾਉਂਦੀ ਹੈ 7:45 'ਤੇ ਸਵੇਰੇ ਇਹ ਗੱਡੀ ਟੋਟਲ ਡਿਸਟੈਂਸ ਕਵਰ ਕਰੂਗੀ 563 ਕਿਲੋਮੀਟਰ ਦਾ ਵਿਚਾਲੇ ਟੋਟਲ 6 ਹੋਲਟ ਪੈਣਗੇ ਅਤੇ ਅੱਜ ਸਾਡੇ ਨਾਲ ਇੱਕ ਨਵਾਂ ਬੰਦਾ ਮਿਲਿਆ ਉਰੇ ਆ ਕੇ ਸਿਲੀਗੁੜੀ ਉਹ ਸਾਨੂੰ ਫੋਲੋ ਕਰ ਰਿਹਾ ਸੀ ਸ਼ੁਰੂ ਤੋਂ ਹੀ 20 ਦਿਨਾਂ ਤੋਂ ਕਹਿੰਦਾ ਤੁਹਾਡੇ ਨਾਲ ਟਰੈਵਲ ਕਰਨਾ ਬਸ ਠੀਕ ਹੈ ਕਰ ਲੈ ਬਾਈ ਕੀਤੇ ਤੈਨੂੰ ਵੀ ਕੁਛ ਮਿਲ ਜੇ ਅੱਜ ਫਿਰ ਆਪਾਂ ਜਰਨਲ ਕੋਚ ਵਿੱਚ ਟਰੈਵਲ ਕਰਾਂਗੇ ਅਤੇ ਟ੍ਰੇਨ ਆਉਣ ਵਾਲੀ ਹੈ ਟਿਕਟ ਆਪਣੀ ਅੱਜ ਵੀ ਵੇਟਿੰਗ ਲਿਸਟ 'ਚ ਹੈ ਕਿਉਂਕਿ ਯਾਰ ਇੱਕ ਦਿਨ ਪਹਿਲਾਂ ਬੁੱਕ ਕਰੇ ਤੋਂ ਵੀ ਮਸਾਂ ਹੀ ਕਨਫਰਮ ਹੁੰਦੀ ਹੈ ਤਾਂ ਟਰੈਵਲ ਤਾਂ ਆਪਾਂ ਨੂੰ ਰਿਸਕ 'ਤੇ ਹੀ ਕਰਨਾ ਪੈਂਦਾ ਕਿਧਰੇ ਰੇਲਵੇ ਵਾਲੀ ਪੁਲਿਸ ਦਾ ਰਿਸਕ ਕਦੇ ਕਰੋਨਾ ਦਾ ਰਿਸਕ ਸਾਲੀ ਜ਼ਿੰਦਗੀ 'ਚ ਰਿਸਕ ਹੀ ਰਿਸਕ ਨੇ ਜੇ ਰਿਸਕ ਨਾ ਹੋਵੇ ਜ਼ਿੰਦਗੀ 'ਚ ਫਿਰ ਸਵਾਦ ਵੀ ਨਹੀਂ ਆਉਂਦਾ ਨਾ ਰਿਸਕ ਹੋਣੇ ਚਾਹੀਦੇ ਨੇ ਅੱਜ ਆਪਣੇ ਨਾਲ ਇੱਕ ਨਵਾਂ ਬੰਦਾ ਟਰੈਵਲਰ ਟਰੈਵਲ ਕਰ ਰਿਹਾ ਸ਼ਾਇਦ ਸਾਰੀ ਟ੍ਰਿਪ 'ਚ ਕਰੇ ਪਤਾ ਨਹੀਂ ਮੈਨੂੰ ਕਿੰਨਾ ਟਾਈਮ ਕਰੂਗਾ ਅਤੇ ਸਾਡੇ ਨਾਲ ਫੋਲੋ ਕਰ ਰਿਹਾ ਸੀ ਉਹ ਦਿੱਲੀ ਤੋਂ ਲੈ ਕੇ ਅਤੇ ਇੱਥੇ ਤੱਕ ਮਿਲ ਕੇ ਆ ਕੇ ਕਹਿੰਦਾ ਤੁਹਾਡੇ ਨਾਲ ਟਰੈਵਲ ਕਰਨਾ ਮੈਂ ਕਰ ਲੈ ਭਾਈ ਅਸੀਂ ਤਾਂ ਆਪ ਸਾਧ ਹਾਂ ਗੁਰਦੁਆਰਿਆਂ 'ਚ ਰੋਟੀਆਂ ਖਾਣੀਆਂ ਕਦੇ ਹੋਟਲ 'ਚ ਰਹਿ ਲਏ ਫੱਕਰਾਂ ਦੀ ਜ਼ਿੰਦਗੀ ਦਾ ਕੋਈ ਹੱਲ ਨਹੀਂ ਤੂੰ ਵੀ ਦੇਖ ਲੈ ਬਾਈ ਸਾਡੇ ਨਾਲ ਟਰੈਵਲ ਕਰਕੇ ਕੀ ਪਤਾ ਕੁਛ ਮਿਲ ਜੇ ਤੁਹਾਨੂੰ ਡਿਜੀਟਲ ਇੰਡੀਆ ਦਿਖਾਉਣਾ ਮੇਰੇ ਪਿੱਛੇ ਡਿਜੀਟਲ ਇੰਡੀਆ ਦੀਆਂ ਉਦਾਹਰਨਾਂ ਨੇ ਦੇਖੋ ਡਿਜੀਟਲ ਇੰਡੀਆ ਮੋਦੀ ਸਰਕਾਰ ਦਾ ਏ ਸੀ ਵਾਲੇ ਜਾ ਰਹੇ ਨੇ ਅੱਗੇ ਨੂੰ ਸਾਡਾ ਜਰਨਲ ਡੱਬਾ ਪਿੱਛੇ ਆ ਬਾਈ ਸਟਰਗਲਰ ਬੰਦੇ ਹੁਣ ਅਸੀਂ ਪਹਿਲਾਂ ਪਿੱਛੇ ਹੀ ਸੀ ਯਾਰ ਹੁਣ ਹੀ ਆਈ ਸੀ ਅੱਗੇ ਤੁਰ ਕੇ ਵੀ ਅੱਗੇ ਹੋਣਾ ਹੈ ਨਾ ਪਰ ਮਾੜੀ ਕਿਸਮਤ ਪਿੱਛੇ ਹੈ ਫਾਈਨਲੀ ਅੱਜ ਆਪਾਂ ਨੂੰ ਸੀਟ ਮਿਲ ਗਈ ਲੰਬੇ ਅਰਸੇ ਬਾਅਦ ਪਹਿਲੀ ਵਾਰ ਚੜ੍ਹ ਕੇ
ਕਿਸੇ ਟ੍ਰੇਨ 'ਚ ਸੀਟ ਮਿਲੀ ਇੱਥੇ ਬਾਹਲੀ ਖਾਲੀ ਜਗ੍ਹਾ ਹੈ ਦੇਖੋ ਨਾ ਸਾਰਾ ਸਪੇਸ ਖਾਲੀ ਕਿਆ ਹੋਏ ਕਿਵੇਂ ਫੀਲ ਹੋ ਰਿਹਾ ਹੁਣ ਬਹੁਤ ਵਧੀਆ ਫੀਲ ਹੋ ਰਿਹਾ ਬਸ ਕੋਈ ਟੀ ਸੀ ਟੂ ਸੀ ਜਾਣਾ ਜੀ ਮੈਂ ਸਾਡੀ ਟਿਕਟ ਤਾਂ ਬੁੱਕ ਹੈ ਹਨਾ ਅਤੇ ਬਹੁਤ ਟਰੈਵਲ ਕਰਨਾ ਪਿਆ ਰਿਹਾ ਅਸੀਂ ਅੱਗੇ ਵੱਗ ਗਏ ਸੀ ਐਕਚੁਲੀ ਜਰਨਲ ਕੋਚ ਪਿੱਛੇ ਹੁੰਦਾ ਕਈ ਵਾਰੀ ਅੱਗੇ ਵੀ ਹੁੰਦਾ ਅੱਗੇ ਜਾਂ ਪਿੱਛੇ ਹੁੰਦਾ ਵਿਚਾਲੇ ਸਲੀਪਰ ਜਿਹਾ ਏ ਸੀ ਹੁੰਦਾ ਤੁਹਾਨੂੰ ਪਤਾ ਹੀ ਹੈ ਇੱਕੋ ਕੰਮ ਹੁੰਦਾ ਆਪਣਾ ਟ੍ਰੇਨ 'ਚ ਵਲੌਗ ਐਡਿਟ ਕਰਨਾ ਅੱਜ ਮੈਨੂੰ ਬਹੁਤ ਸਾਰਾ ਟਾਈਮ ਮਿਲ ਗਿਆ ਅਤੇ ਸੀਟ ਵੀ ਮਿਲ ਗਈ ਅੱਜ ਮੈਂ ਬਹੁਤ ਸਾਰੇ ਵਲੌਗ ਐਡਿਟ ਕਰੂੰਗਾ ਮੈਂ ਦੋ ਤਿੰਨ ਕਰੂੰਗਾ ਦੋ ਤਿੰਨ ਦਿਨ ਵਲੌਗ ਡਿਲੇ ਹੁੰਦੇ ਨੇ ਯਾਰ ਕਿਉਂਕਿ ਕਈ ਥਾਂ 'ਤੇ ਸਾਨੂੰ ਵਧੀਆ ਚੀਜ਼ ਨਹੀਂ ਮਿਲਦੀ ਹੈ ਨਾ ਜਾਂ ਹੋਟਲ ਨਹੀਂ ਮਿਲਦਾ ਜਾਂ ਰਹਿਣ ਨੂੰ ਤਾਂ ਡਿਲੇ ਹੋ ਜਾਂਦਾ ਹੈ ਨਾ ਦੋ ਇੱਕ ਦਿਨ ਤਾਂ ਨੈਟਵਰਕ ਕਰਕੇ ਹੋ ਗਿਆ ਕਿਉਂਕਿ ਸਿੱਕਮ 'ਚ ਨੈਟਵਰਕ ਹੈ ਹੀ ਨਹੀਂ ਸੀ ਉੱਧਰ 0.0 'ਤੇ ਹੁਣ ਆਪਾਂ ਫਰੂਟ ਖਾ ਰਹੇ ਹਾਂ ਅੱਜ 20 ਦਿਨ ਹੋ ਗਏ ਅੱਜ ਤੱਕ ਫਰੂਟ ਨਹੀਂ ਖਾਇਆ ਇਹ ਟਰੈਵਲਿੰਗ 'ਚ ਅੱਜ ਆਪਾਂ ਪਹਿਲੇ ਨੇ ਕੇਲਾ ਖਾ ਰਹੇ ਹਾਂ ਬੰਗਾਲ 'ਚ ਨਾ ਛੋਟੇ ਛੋਟੇ ਕੇਲੇ ਮਿਲਦੇ ਨੇ ਮੈਂ ਤੁਹਾਨੂੰ ਦਿਖਾਉਣੇ ਭੁੱਲ ਗਿਆ ਅਤੇ ਟ੍ਰੇਨ ਦਾ ਪਹਿਲਾ ਹੋਲਟ ਸੀ 87 ਕਿਲੋਮੀਟਰ ਤੋਂ ਬਾਅਦ ਪਹਿਲੇ ਸਟੇਸ਼ਨ 'ਤੇ ਖੜੀ ਹੈ 6 ਹੋਲਟ ਨੇ 6 ਥਾਂ ਖੜੂਗੀ 563 ਕਿਲੋਮੀਟਰ ਦੇ ਸਫ਼ਰ 'ਚ ਬੜੀ ਘੈਂਟ ਟ੍ਰੇਨ ਹੈ ਯਾਰ ਸੁਪਰ ਕਲਾਸ ਟ੍ਰੇਨ ਹੈ ਫਸਟ ਕਲਾਸ ਤੁਸੀਂ ਆਪ ਹੀ ਸਭ ਲਾ ਲਓ ਜਨਰਲ ਕਲਾਸ 'ਚ ਵੀ ਇੰਨੀ ਸੀਟ ਹੈ ਘੈਂਟ ਹੀ ਹੋ ਗਈ ਨਾ ਇਹ ਕੋਵਿਡ-19 ਸਪੈਸ਼ਲ ਹੈ ਉਹ ਪਏ ਨੇ ਕਿਲੋ ਇੱਕ ਵਲੌਗ ਆਪਾਂ ਨੇ ਐਡਿਟ ਕਰ ਲਿਆ ਬਸ ਮਿਊਜ਼ਿਕ ਰਹਿ ਗਿਆ ਸੀ ਯਾਰ ਲੈਪਟੋਪ ਡਾਊਨ ਹੋ ਗਿਆ ਅਤੇ ਇੱਥੇ ਚਾਰਜ ਨਹੀਂ ਹੋ ਰਿਹਾ 110 ਵੋਲਟ ਸਪਲਾਈ ਹੈ ਇਹਦੀ ਡੀ ਸੀ ਪਤਾ ਨਹੀਂ ਗਾਉਂਦੀ ਚਾਰਜ ਹੋ ਰਿਹਾ ਯਾਰ ਉਹ ਜਦੋਂ ਪਲੱਗ ਪਾਇਆ ਵਿੱਚ ਬੰਦ ਹੀ ਹੋ ਗਈ ਲਾਈਟ ਏ ਸੀ ਅਡਾਪਟਰ ਹੈ ਇਹ ਲੈਪਟੋਪ ਵਾਲਾ ਪਤਾ ਨਹੀਂ ਤਾਂ ਨਹੀਂ ਚੱਲਦਾ ਜਾਂ ਡੀ ਸੀ ਅਡਾਪਟਰ ਲੈਣਾ ਪਊਗਾ ਆਪਾਂ ਨੇ ਆਪਾਂ ਹਾਵੜਾ ਰੇਲਵੇ ਸਟੇਸ਼ਨ 'ਤੇ ਕਲਕੱਤੇ ਪਹੁੰਚ ਗਏ ਰਾਤ ਯਾਰ ਨੀਂਦ ਬੜੀ ਘੈਂਟ ਆਈ ਮੈਂ 12 ਵਜੇ ਸੌਂ ਗਿਆ ਸੀ ਹੁਣੀ ਉੱਠਿਆ ਬਸ 5 ਵੱਜ ਗਏ 5:30 ਵੀ ਅਤੇ ਲੈਪਟੋਪ ਆਪਣਾ ਤਾਂ ਨਹੀਂ ਚਾਰਜ ਹੋਇਆ ਕਿਉਂਕਿ ਰੇਲਵੇ 12 ਵਜੇ ਤੋਂ ਬਾਅਦ ਸੋਰੀ 10 ਤੋਂ ਲੈ ਕੇ 5 ਵਜੇ ਤੱਕ ਸਪਲਾਈ ਬੰਦ ਕਰ ਦਿੰਦੀ ਹੈ ਕਿਉਂਕਿ ਇੱਕ ਇੰਸੀਡੈਂਟ ਹੋ ਗਿਆ ਸੀ ਕਈ ਸਾਲ ਪਹਿਲਾਂ ਰੇਲਵੇ 'ਚ ਅੱਗ ਲੱਗ ਗਈ ਸੀ ਅਤੇ 20-25 ਪੈਸੇਂਜਰ ਮਰ ਗਏ ਸੀ ਹੈ ਨਾ ਕਾਰਨ ਸੀ ਕਿਸੇ ਨੇ ਲੈਪਟੋਪ ਦਾ ਚਾਰਜ ਲਾ ਕੇ ਐਂ ਛੱਡਤਾ ਅਤੇ ਓਵਰਹੀਟ ਹੋ ਕੇ ਗਰਮ ਹੋ ਗਿਆ ਅਤੇ ਚਾਰਜ ਪਿਘਲ ਗਿਆ ਅਤੇ ਫਿਰ ਅੱਗ ਲੱਗ ਗਈ ਤਾਂ ਕਰਕੇ ਅਤੇ ਬੜਾ ਘੈਂਟ ਰੇਲਵੇ ਸਟੇਸ਼ਨ ਹੈ ਹਾਵੜਾ ਦਾ ਜੰਕਸ਼ਨ ਦੇ ਆਪਾਂ ਪਹੁੰਚ ਗਏ ਰੂਮ 'ਚ ਅਤੇ ਆਪਣਾ ਭਰਾ ਹੈ ਇਹ ਆਪਣੇ ਨਾਲ ਟਰੈਵਲ ਕਰੂਗਾ ਉਸ ਤੋਂ ਹੈਲੋ ਬਾਈ ਕੀ ਹਾਲ ਆ ਸਾਰਿਆਂ ਦੇ ਕੀ ਇੰਟਰੋਡਕਸ਼ਨ ਦੇ ਭਰਾ ਥੋੜ੍ਹੀ ਜੀ ਬਾਈ ਮੈਂ ਵੈਸੇ ਗੰਗਾਨਗਰ ਤੋਂ ਹਾਂ ਅਤੇ ਬਾਈ ਨੂੰ ਮੈਂ ਦੇਖਿਆ ਜਦੋਂ ਟਰੈਵਲ ਕਰਨ ਲੱਗੇ ਉਦੋਂ ਮੈਂ ਗੰਗਾਨਗਰ 'ਚ ਸੀਗਾ ਅਤੇ ਫਿਰ ਮੈਂ 18 ਤਰੀਕ ਨੂੰ ਜਦੋਂ ਬਾਈ ਨੂੰ ਦੇਖਿਆ ਅਤੇ 18 ਤਰੀਕ ਨੂੰ ਮੈਂ ਨਿਕਲ ਗਿਆ ਘਰੋਂ ਅਤੇ ਫਿਰ ਮੈਂ ਪਟਿਆਲੇ ਆਇਆ ਅਤੇ ਜਿੰਨਾ ਮਾੜਾ ਮੋਟਾ ਟਰੈਵਲਿੰਗ ਦਾ ਸਮਾਨ ਸੀਗਾ ਜਿੰਨਾ ਮੈਨੂੰ ਪਤਾ ਸੀਗਾ ਉਹਨਾਂ ਮੈਂ ਪਰਚੇਜ ਕਰਕੇ ਨਾਲ ਦੀ ਨਾਲ ਮੈਂ ਬਾਈ ਉਹਨਾਂ ਦੇ ਪਿੱਛੇ ਨਿਕਲ ਗਿਆ ਮੈਂ ਕਿਹਾ ਟਰੈਵਲ ਕਰਨਾ ਇੰਡੀਆ ਘੁੰਮਣਾ ਅਤੇ ਬਾਈ ਉਹਨਾਂ ਦੇ ਨਾਲ ਹੀ ਘੁੰਮਣਾ ਅਤੇ ਬਾਈ ਨੂੰ ਮੈਸੇਜ ਕੀਤਾ ਬਾਈ ਨੇ ਜਿੱਦਾਂ ਹੀ ਰਿਪਲਾਈ ਕੀਤਾ ਬਹੁਤ ਵਧੀਆ ਲੱਗਾ ਅਤੇ ਮਿਲ ਕੇ ਵੀ ਵਾਕਈ ਇੰਨੀ ਖੁਸ਼ੀ ਹੋਈ ਵੀ ਐਂ ਲੱਗਾ ਹੀ ਨਹੀਂ ਵੀ ਇੰਨੀ ਦੂਰ ਬਾਈ ਉਹਨਾਂ ਨੇ ਬੜੀ ਵਧੀਆ ਮਤਲਬ ਮਾਨ ਤਾਨ ਕੀਤਾ ਅਤੇ ਸਵਾਦ ਆ ਗਿਆ ਵਾਕਈ ਅਤੇ ਅੱਗੇ ਟਰੈਵਲ ਕਰਦੇ ਰਹਾਂਗੇ ਅਤੇ ਤੁਸੀਂ ਜ਼ਰੂਰ ਅੱਗੇ ਦੇਖਿਓ ਵੀਡੀਓ ਬਾਈ ਕਹਿੰਦਾ ਤੁਹਾਡੇ ਨਾਲ ਹੀ ਟਰੈਵਲ ਕਰਨਾ ਮਹਾਜਾ ਪ੍ਰਧਾਨ ਕਿਹੜਾ ਕੋਈ ਲੰਬੀ ਚੌੜੀ ਗੇਮ ਹੈ ਅਤੇ ਬਾਈ ਵੀ ਬਲੌਗ ਬਣਾਇਆ ਕਰੂਗਾ ਹੁਣ ਥੋੜ੍ਹੀ ਜਿਹੀ ਨੌਲੇਜ ਗੇਨ ਕਰ ਰਿਹਾ ਕੋਈ ਚੱਕਰ ਹੀ ਨਹੀਂ ਤਾਂ ਸਾਰੀ ਦੁਨੀਆ ਸਟਰਗਲ ਆ ਰਹੀ ਆਪਣੀ ਬਾਈ ਦੀ ਅਤੇ ਬਸ ਆਹ ਸੌਂ ਗਿਆ ਤੁਹਾਨੂੰ ਪਤਾ ਹੀ ਹੈ ਇਹਦਾ ਬਸ ਨੀਂਦ 'ਚ ਹੀ ਰਹਿੰਦਾ ਟ੍ਰੇਨ 'ਚ ਵੀ ਨੀਂਦ ਉੱਦਾਂ ਵੀ ਬਸ ਇਹਦਾ ਅਤੇ ਉਰੇ ਯਾਰ ਗਰਮੀ ਬਹੁਤ ਹੈ ਉਰੇ ਤਾਪਮਾਨ 27-28 ਡਿਗਰੀ ਸੈਲਸੀਅਸ ਹੈ ਅਤੇ ਗਣਤੋਕ 'ਚ ਹੈਗਾ ਸੀ 7-8 ਜਾਂ 12-13 ਹੈ ਨਾ ਤਾਂ ਠੰਡ ਤੋਂ ਗਰਮੀ ਵਾਲਾ ਫੀਲ ਵੀ ਅਲੱਗ ਹੀ ਹੈ ਅਤੇ ਬਾਕੀ ਅੱਜ ਦਾ ਵਲੌਗ ਇੱਥੇ ਤੱਕ ਤੁਸੀਂ ਉਮੀਦ ਹੈ ਤੁਹਾਨੂੰ ਵਧੀਆ ਲੱਗਿਆ ਹੋਣਾ ਜੇ ਵਧੀਆ ਲੱਗਿਆ ਲਾਈਕ ਕਰੀਓ ਸ਼ੇਅਰ ਕਰੀਓ ਜੇ ਨਵੇਂ ਹੋ ਚੈਨਲ ਸਬਸਕ੍ਰਾਈਬ ਕਰੀਓ ਕੱਲ੍ਹ ਨੂੰ ਘੁਮਾਵਾਂਗੇ ਤੁਹਾਨੂੰ ਕਲਕੱਤਾ ਜੈ ਮਾਂ ਕਲਕੱਤੇ ਵਾਲੀ ਤੇਰਾ ਬਾਰ ਨਾ ਜਾਵੇ ਖਾਲੀ ਹੈ ਨਾ ਸਾਡੇ ਪਿੰਡਾਂ ਵੱਲ ਕਰਦੇ ਹੁੰਦੇ ਨੇ ਨਾ ਉਰੇ ਮੰਦਰ ਹੈ ਕਾਲੀ ਮਾਤਾ ਦਾ ਹੈ ਨਾ ਕਲਕੱਤੇ ਵਾਲੀ ਦਾ ਅਤੇ ਉੱਥੇ ਵੀ ਆਪਾਂ ਜ਼ਰੂਰ ਜਾਵਾਂਗੇ ਯਾਰ